ਮੇਰੀ ਅੱਜ ਦੀ ਕਵਿਤਾ ਹੈ ਆਓ ਆਪਣੇ ਕਦਮ ਵਧਾਈਏ। ਆਓ ਮਿਲ ਕੇ ਰੁੱਖ ਲਗਾਈਏ, ਪ੍ਰਦੂਸ਼ਣ ਨੂੰ ਜੜੋਂ ਮੁਕਾਈਏ, ਮਾਨਵਤਾ ਦਾ ਭਲਾ ਕਰਨ ਲਈ ਆਓ ਆਪਣੇ ਕਦਮ ਵਧਾਈਏ, ਆਓ ਮਿਲ ਕੇ ਰੁੱਖ ਲਗਾਈਏ। ਰੁੱਖ ਨੇ ਸਾਡੇ ਜੀਵਨ ਦਾਤਾ, ਸੱਚੇ ਮਿੱਤਰ ਭਾਈ ਭਰਾਤਾ, ਜੋੜ ਕੇ ਨਾਤਾ ਨਾਲ ਇਹਨਾਂ ਦੇ ਜੀਵਨ ਸਵਰਗ ਬਣਾਈਏ, ਆਓ ਮਿਲ ਕੇ ਰੁੱਖ ਲਗਾਈਏ। ਰੁੱਖਾਂ ਦੀ ਗਿਣਤੀ ਘਟਦੀ ਜਾਵੇ ਪਰ ਆਬਾਦੀ ਵੱਧਦੀ ਜਾਵੇ, ਇਸ ਮੁਸੀਬਤ ਦੇ ਕੋਲੋਂ ਹੁਣ ਕਿੱਦਾਂ ਜਾਨ ਬਚਾਈਏ, ਆਓ ਮਿਲ ਕੇ ਰੁੱਖ ਲਗਾਈਏ। ਜੇ ਹਰ ਬੰਦਾ ਲਾਵੇ ਰੁੱਖ, ਚਾਰੇ ਪਾਸੇ ਹੋਣਗੇ ਸੁੱਖ, ਮਹਿਕਾਂ ਭਰਿਆ ਜੀਵਨ ਹੋਊ, ਖੁਸ਼ੀਆਂ ਨਾਲ ਹੰਢਾਈਏ, ਆਓ ਮਿਲ ਕੇ ਰੁੱਖ ਲਗਾਈਏ, ਆਓ ਮਿਲ ਕੇ ਰੁੱਖ ਲਗਾਈਏ। ਧੰਨਵਾਦ।